ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਕੁਝ ਦਿਨਾਂ ਤੋਂ ਆਪਾਂ ਬਚਿੱਤਰ ਨਾਟਕ ਗੁਰਮਤਿ ਦੀ ਕਸਵੱਟੀ ਦੇ ਵਿਸ਼ੇ ਦੀ ਵਿਚਾਰ ਕਰ ਰਹੇ ਹਾਂ, ਜਿਹਦੇ ਵਿੱਚ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਔਰ ਬਚਿੱਤਰ ਨਾਟਕ ਦੀ ਵਿਚਾਰਧਾਰਾ ਇਹਨੂੰ ਕੰਪੇਅਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਕੀ ਆਪਸ ਦੇ ਵਿੱਚ ਮੇਲ ਖਾਂਦੀਆਂ ਨੇ, ਕਿਉਂਕਿ ਬਚਿੱਤਰ ਨਾਟਕ ਨੂੰ ਇੱਕ ਸਿੱਖ ਲਿਟਰੇਚਰ ਤਾਂ ਹੀ ਕਿਹਾ ਜਾ ਸਕਦਾ ਹੈ ਜੇ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ 'ਤੇ ਖਰਾ ਉਤਰਦਾ ਹੋਵੇ, ਉਹਦੇ ਨਾਲ ਮੇਲ ਖਾਂਦੀ ਹੋਵੇ ਇਸ ਦੀ ਵਿਚਾਰਧਾਰਾ। ਅੱਜ ਜਿਹੜਾ ਪੱਖ ਅਸੀਂ ਵਿਚਾਰਾਂਗੇ ਉਹ ਹੈ ਕਿ ਗੁਰੂ ਦੀ ਨਜ਼ਰ ਦੇ ਵਿੱਚ ਕੋਈ ਦੁਸ਼ਮਣ ਨਹੀਂ, ਗੁਰੂ ਸਾਰਿਆਂ ਨੂੰ ਆਪਣਾ ਮਿੱਤਰ ਕਹਿੰਦਾ ਹੈ। ਅੱਜ ਉਹ ਪ੍ਰਮਾਣ ਦੇ ਵਾਸਤੇ ਅਸੀਂ ਇੱਕ ਪ੍ਰਮਾਣ ਲਿਆ ਹੈ, ਇਹ ਪੰਜਵੇਂ ਨਾਨਕ ਗੁਰੂ ਅਰਜਨ ਸਾਹਿਬ ਦਾ ਉਚਾਰਨ ਕੀਤਾ ਹੋਇਆ, ਜਿਹਦੇ ਵਿੱਚ ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ, ਨਾ ਕੋ ਮੇਰਾ ਦੁਸ਼ਮਣ ਰਹਿਆ, ਨਾ ਹਮ ਕਿਸਕੇ ਬੈਰਾਈ, ਬ੍ਰਹਮ ਪਸਾਰ ਪਸਾਰਿਓ ਭੀਤਰ, ਸਤਿਗੁਰ ਤੇ ਸੋਝੀ ਪਾਈ, ਸਭ ਕੋ ਮੀਤ ਹਮ ਆਪਣਾ ਕੀਨਾ, ਹਮ ਸਭਨਾ ਕੇ ਸਾਜਨ, ਦੂਰ ਪਰਾਇਓ ਮਨ ਕਾ ਬਿਰਹਾ, ਤਾਂ ਮੇਲ ਕੀਓ ਮੇਰੇ ਰਾਜਨ। ਨਾ ਕੋ ਮੇਰਾ ਦੁਸ਼ਮਣ ਰਹਿਆ, ਨਾ ਹਮ ਕਿਸਕੇ ਬੈਰ ਆਈ, ਮੇਰਾ ਕੋਈ ਦੁਸ਼ਮਣ ਨਹੀਂ ਰਹਿ ਗਿਆ, ਸਾਡਾ ਕਿਸੇ ਨਾਲ ਵੈਰ ਨਹੀਂ। ਕਿਉਂ? ਬ੍ਰਹਮ ਪਸਾਰ ਪਸਾਰਿਓ ਪੀਤਰ, ਸਤਿਗੁਰ ਤੇ ਸੋਝੀ ਪਾਈ। ਮੈਨੂੰ ਸਤਿਗੁਰ ਕੋਲੋਂ ਇਹ ਸਮਝ ਲੱਗ ਗਈ ਹੈ ਕਿ ਸਾਰਿਆਂ ਦੇ ਵਿੱਚ ਤਾਂ ਉਹ ਅਕਾਲ ਪੁਰਖ ਵਾਹਿਗੁਰੂ ਆਪ ਹੀ ਵੱਸ ਰਿਹਾ, ਫਿਰ ਕੌਣ ਦੁਸ਼ਮਣ ਹੋਇਆ, ਕੌਣ ਸੱਜਣ ਹੋਇਆ? ਇਸ ਲਈ ਸਾਰਿਆਂ ਦੇ ਵਿੱਚ ਪਰਮਾਤਮਾ ਵੱਸ ਰਿਹਾ ਅਤੇ ਫਿਰ ਤਾਂ ਸਾਰੇ ਮੇਰੇ ਗੁਰ ਭਾਈ ਨੇ, ਫਿਰ ਮੈਂ ਕਿਸੇ ਨੂੰ ਦੁਸ਼ਮਣ ਕਿਵੇਂ ਸਮਝ ਸਕਣਾ? ਸਭ ਕੋ ਉਮੀਦ ਹਮ ਆਪਣਾ ਕੀਨਾ, ਹਮ ਸਭਨਾ ਕੇ ਸਾਜਨ, ਮੈਂ ਸਾਰਿਆਂ ਨੂੰ ਆਪਣਾ ਮਿੱਤਰ ਬਣਾ ਲਿਆ ਅਤੇ ਮੈਂ ਸਾਰਿਆਂ ਦਾ ਮਿੱਤਰ, ਅਸੀਂ ਸਾਰਿਆਂ ਦੇ ਮਿੱਤਰ ਹਾਂ ਅਤੇ ਅਸੀਂ ਸਾਰਿਆਂ ਨੂੰ ਆਪਣਾ ਮਿੱਤਰ ਬਣਾਇਆ ਹੋਇਆ, ਕਿਸੇ ਨੂੰ ਦੁਸ਼ਮਣ ਨਹੀਂ ਸਮਝਦੇ। ਦੂਰ ਪਰਾਇਓ ਮਨ ਕਾ ਬਿਰਹਾ, ਤਾਂ ਮੇਲ ਕੀਓ ਮੇਰੇ ਰਾਜਨ। ਜਦੋਂ ਮੇਰੇ ਮਨ ਦੇ ਵਿੱਚੋਂ ਇਹ ਸਾਰੇ ਭਰਮ ਦੂਰ ਚਲੇ ਗਏ ਸਤਸੰਗਤ ਦੀ ਕਿਰਪਾ ਨਾਲ, ਤਾਂ ਫਿਰ ਮੇਲ ਹੋ ਗਿਆ, ਫਿਰ ਇਹ ਭਰਮ ਨਿਕਲ ਗਏ, ਫਿਰ ਸਾਰੀ ਮਨੁੱਖਤਾ ਦੇ ਨਾਲ ਪਿਆਰ ਪੈ ਗਿਆ, ਫਿਰ ਸਾਰੀ ਮਨੁੱਖਤਾ ਦੇ ਨੂੰ ਮੈਂ ਆਪਣਾ ਭਾਈਬੰਦੀ ਸਮਝਣ ਲੱਗ ਪਿਆ, ਕੋਈ ਦੁਸ਼ਮਣ ਮੇਰਾ ਰਹਿ ਨਹੀਂ ਗਿਆ। ਹੁਣ ਦੂਸਰੇ ਪਾਸੇ ਆਪਾਂ ਬਚਿੱਤਰ ਨਾਟਕ ਗ੍ਰੰਥ ਦੇ ਵਿੱਚੋਂ ਵੇਖੀਏ, ਇਹਦੇ ਵਿੱਚ ਆਮ ਤੌਰ 'ਤੇ ਜਿਹਨੂੰ ਅਸੀਂ ਕਵਿਓ ਬਾਚ ਬੇਨਤੀ ਚੌਪਾਈ ਕਹਿ ਦਿੰਦੇ ਹਾਂ, ਔਰ ਬੜਾ ਰਟਣ ਦਾ ਰਿਵਾਜ਼ ਹੈ ਸਿੱਖ ਕੌਮ ਦੇ ਵਿੱਚ, ਕੋਈ ਭੀੜਾ ਦਾ ਸਮਾਂ ਹੋਵੇ ਆਪਾਂ ਇਹਨੂੰ ਰਟਣਾ ਸ਼ੁਰੂ ਕਰ ਦਿੰਦੇ ਹਾਂ, ਕਿਉਂਕਿ ਸਾਨੂੰ ਅਸਲ 'ਚ ਨਿੱਜੀ ਤੌਰ 'ਤੇ ਬੜਾ ਸੂਟ ਕਰਦਾ ਨਾ ਕਿ ਅਸੀਂ ਬਸ ਇੱਕ ਕਵਿਤਾ ਗਾ ਲਈਏ ਅਤੇ ਕਵਿਤਾ ਗਾਉਣ ਦੇ ਨਾਲ ਸਾਡੇ ਸਾਰੇ ਦੁੱਖ ਕੱਟੇ ਜਾਣ, ਸਾਡੇ ਸਾਰੇ ਵੈਰੀ ਮਾਰੇ ਜਾਣ, ਅਸੀਂ ਆਪ ਸਾਨੂੰ ਕਿਸੇ ਦਾ ਮੁਕਾਬਲਾ ਕਰਨਾ ਨਾ ਪਵੇ, ਬਸ ਇੱਕ ਕਵਿਤਾ ਗਾਈਏ ਮੰਤਰ ਵਾਂਗੂ ਉਹਨੂੰ ਰਟੀਏ ਅਤੇ ਉਹਦੇ ਨਾਲ ਹੀ ਸਭ ਕੁਝ ਸਾਡੇ ਸਾਰੇ ਵੈਰੀ ਮੁੱਕ ਜਾਣ, ਇਹ ਭਰਮ ਵੀ ਅਸੀਂ ਪਾਲੀ ਬੈਠੇ ਹਾਂ ਔਰ ਇਸੇ ਕਰਕੇ ਸਾਨੂੰ ਬੜੀ ਚੰਗੀ ਲੱਗਦੀ ਹੈ। ਹੁਣ ਇਹਦੇ ਵਿੱਚ ਲਿਖਿਆ, ਹਮਰੇ ਦੁਸ਼ਟ ਸਭੈ ਤੋਂ ਮੁਕਾਵੋ, ਆਪ ਹਾਥ ਦੈ ਮੋਹੇ ਬਚਾਵੋ, ਸੁਖੀ ਬਸੈ ਮੋਰੋ ਪਰਵਾਰਾ, ਸੇਵਕ ਸਿੱਖ ਸਭੈ ਕਰਤਾਰਾ। ਹਮਰੇ ਦੁਸ਼ਟ ਸਭੈ ਤੋਂ ਮੁਕਾਵੋ, ਮੇਰੇ ਸਾਰੇ ਦੁਸ਼ਟ ਜਿਹੜੇ ਨੇ ਭਾਵ ਦੁਸ਼ਮਣ ਜਿਹੜੇ ਨੇ ਉਹਨਾਂ ਨੂੰ ਤੁਸੀਂ ਖਤਮ ਕਰ ਦਿਓ, ਆਪ ਹਾਥ ਦੈ ਮੋਹੇ ਬਚਾਵੋ, ਆਪਣਾ ਹੱਥ ਦੇ ਕੇ ਮੈਨੂੰ ਬਚਾ ਲਓ,
ਸੁਖੀ ਵਸੈ ਮੋਰੋ ਪਰਿਵਾਰਾ, ਮੇਰਾ ਸਾਰਾ ਪਰਿਵਾਰ ਜਿਹੜਾ ਸੁਖੀ ਵਸੇ, ਸੇਵਕ ਸਿੱਖ ਸਭੈ ਕਰਤਾਰਾ, ਸਾਰੇ ਸੇਵਕ ਅਤੇ ਸਿੱਖ ਜਿਹੜੇ ਨੇ ਉਹ ਸੁਖੀ ਵਸਣ। ਹੁਣ ਸਾਨੂੰ ਸੁਣਨ ਨੂੰ ਗੱਲ ਬੜੀ ਵਧੀਆ ਲੱਗਦੀ ਹੈ, ਪਰ ਸਾਨੂੰ ਗੁਰਮਤ ਸਿਧਾਂਤ ਦੀ ਸੋਝੀ ਨਾ ਹੋਣ ਕਰਕੇ ਇਹ ਨਹੀਂ ਸਮਝ ਲੱਗਦਾ ਕਿ ਉੱਤੇ ਕਿਹਾ ਜਾ ਰਿਹਾ ਹਮਰੇ ਦੁਸ ਸਭੈ ਤੁਮ ਕਾਬੋ। ਇੰਨਾ ਨਹੀਂ, ਫਿਰ ਅਗਲੇ ਬੰਦ ਦੇ ਵਿੱਚ ਫਿਰ ਇਹੀ ਗੱਲ ਕਹੀ ਜਾ ਰਹੀ ਹੈ, ਮੋਹ ਰੱਛਾ ਨਿਜ ਕਰਦਿਆ ਕਰਿਆ ਸਭ ਬੈਰਨ ਕੋ ਆਜ ਸੰਗੇ ਰਿਹਾ, ਪੂਰਨ ਹੋਏ ਹਮਾਰੀ ਆਸਾ, ਤੋਰ ਭਜਨ ਕੀ ਰਹਿ ਪਿਆਸਾ। ਆਪਣਾ ਹੱਥ ਦੇ ਕੇ ਮੇਰੀ ਰੱਖਿਆ ਕਰ ਲਓ, ਸਭ ਬੈਰਨ ਕੋ ਆਜ ਸੰਗੇ ਰਿਹਾ, ਮੇਰੇ ਸਾਰੇ ਵੈਰੀਆਂ ਨੂੰ ਮਾਰ ਸੁੱਟੋ, ਖਤਮ ਕਰ ਦਿਓ ਉਹਨਾਂ ਨੂੰ, ਉਹਨਾਂ ਦਾ ਸੰਗਾਰ ਕਰ ਦਿਓ। ਪੂਰਨ ਹੋਏ ਹਮਾਰੀ ਆਸਾ, ਤੋਰ ਭਜਨ ਕੀ ਰਹਿ ਪਿਆਸਾ, ਮੇਰੀ ਇਹ ਆਸ ਪੂਰੀ ਹੋ ਜਾਏ ਕਿ ਤੁਹਾਡੇ ਭਜਨ ਦੀ ਪਿਆਸ ਮੈਨੂੰ ਲੱਗੀ ਰਹੇ। ਹੁਣ ਅਗਲੇ ਬੰਦ ਦੇ ਵਿੱਚ ਫਿਰ, ਤੋ ਮੈਂ ਛਾੜ ਕੋਈ ਅਵਰ ਨਾ ਧਿਆਉਂ, ਜੋ ਵਰ ਚਾਹੋ ਸੋ ਤੁਮ ਤੇ ਪਾਉਂ, ਸੇਵਕ ਸਿੱਖ ਹਮਾਰੇ ਤਾਰੀਐ, ਚੁਣ ਚੁਣ ਸਤਰ ਹਮਾਰੇ ਮਾਰੀਐ। ਹੁਣ ਵਿੱਚ ਬੜੀਆਂ ਚੰਗੀਆਂ ਗੱਲਾਂ ਨੇ, ਜਿੱਥੋਂ ਸਾਨੂੰ ਸਿਧਾਂਤ ਜਿਹੜਾ ਉਹਦੇ ਵੱਲ ਪਹੁੰਚਿਆ ਹੀ ਨਹੀਂ ਜਾਂਦਾ, ਸਾਨੂੰ ਤਾਂ ਉਹਨਾਂ ਗੱਲਾਂ ਦੇ ਵਿੱਚ ਹੀ ਉਲਝਾਨਿਆ। ਤੋ ਮੈਂ ਛਾੜ ਕੋਈ ਅਵਰ ਨਾ ਧਿਆਉਂ, ਤੁਹਾਨੂੰ ਛੱਡ ਕੇ ਹੋਰ ਕਿਸੇ ਨੂੰ ਨਾ ਧਿਆਵਾਂ, ਜੋ ਵਰ ਚਾਹੋ ਸੋ ਤੁਮ ਤੇ ਪਾਉਂ, ਜੋ ਵਰ ਚਾਹਵਾਂ ਤੁਹਾਡੇ ਕੋਲੋਂ ਪਾ ਲਵਾਂ, ਸੇਵਕ ਸਿੱਖ ਹਮਾਰੇ ਤਾਰੀਐ, ਮੇਰੇ ਸਾਰੇ ਸੇਵਕ ਸਿੱਖ ਜਿਹੜੇ ਨੇ ਉਹ ਤਾਰ ਦਿਓ। ਨਾਲ ਅੱਗੋਂ ਕਹਿਤਾ ਚੁਣ ਚੁਣ ਸਤਰ ਹਮਾਰੇ ਮਾਰੀਐ, ਮੇਰੇ ਸਾਰੇ ਦੁਸ਼ਮਣ ਜਿਹੜੇ ਨੇ ਉਹਨਾਂ ਨੂੰ ਤੁਸੀਂ ਚੁਣ ਚੁਣ ਕੇ ਮਾਰ ਦਿਓ। ਅਸੀਂ ਆਪਣੇ ਨਿੱਜ ਤੋਂ ਉੱਪਰ ਉੱਠ ਕੇ ਗੁਰੂ ਦੇ ਪੱਧਰ 'ਤੇ ਜਾ ਕੇ ਜ਼ਰਾ ਸੋਚਣ ਦੀ ਕੋਸ਼ਿਸ਼ ਕਰੀਏ ਕਿ ਗੁਰੂ ਦਾ ਕੋਈ ਦੁਸ਼ਮਣ ਹੈ ਜਿਹਦੇ ਵਾਸਤੇ ਗੁਰੂ ਕਹਿ ਰਿਹਾ? ਉਹ ਗੁਰੂ ਜਿਹੜਾ ਇੱਕ ਜਾਮੇ ਦੇ ਵਿੱਚ ਤਾਂ ਕਹਿੰਦਾ ਨਾ ਕੋ ਮੇਰਾ ਦੁਸ਼ਮਣ ਰਿਹਾ, ਨਾ ਹਮ ਕਿਸਕੇ ਬੈਰਾਈ। ਉਹ ਗੁਰੂ ਜਿਹੜਾ ਇੱਕ ਜਾਮੇ ਦੇ ਵਿੱਚ ਕਹਿੰਦਾ ਸਭ ਕੋ ਮੀਤ ਹਮ ਆਪਣਾ ਕੀਨਾ, ਹਮ ਸਭਨਾ ਕੇ ਸਾਜਨ। ਉਹ ਗੁਰੂ ਹੀ ਆਪਣੇ ਅਗਲੇ ਜਾਮੇ ਦੇ ਵਿੱਚ, ਅਗਲੇ ਕਿਸੇ ਜਾਮੇ ਵਿੱਚ ਕਹਿੰਦਾ ਹਮਰੇ ਦੁਸ ਸਭੈ ਤੁਮ ਕਾਵੋ, ਸਭ ਬੈਰਨ ਕੋ ਆਜ ਸੰਗਰਿਆ, ਚੁਣ ਚੁਣ ਸਤਰ ਹਮਾਰੇ ਮਾਰੀਐ। ਇਹ ਗੁਰੂ ਕਹਿ ਸਕਦਾ? ਥੋੜ੍ਹੀ ਜਿਹੀ ਗਹਿਰਾਈ ਦੇ ਵਿੱਚ ਗੱਲ ਨੂੰ ਸਮਝਣ ਦੀ ਲੋੜ ਹੈ, ਹਰ ਗੱਲ ਸਪਸ਼ਟ ਹੋ ਕੇ ਸਾਹਮਣੇ ਆ ਜਾਏਗੀ। ਫਿਰ ਇੱਥੇ ਆਪ ਜੀ ਦੇਖ ਰਹੇ ਹੋਵੋਗੇ, ਇੱਥੇ ਜਿਹੜੇ ਬੰਦਾਂ ਦੇ ਨੰਬਰ ਦਿੱਤੇ ਹੋਏ ਨੇ ਨਾ, ਜੋ ਓਰਿਜਨਲ ਇਸ ਕਿਤਾਬ ਦੇ ਵਿੱਚ ਨੇ, ਕਿਉਂਕਿ ਇਹ ਇੱਕ 405 ਬੰਦਾਂ ਦੀ ਰਚਨਾ ਹੈ, ਅਤੇ ਉਹਦੇ ਵਿੱਚੋਂ 377 ਤੋਂ ਲੈ ਕੇ 401 ਤੱਕ ਬੰਦ ਜਿਹੜੇ ਚੁਣ ਕੇ ਅਸੀਂ ਬਾਹਰ ਕੱਢ ਲਏ। ਔਰ ਇਹ ਉਸ ਭਾਗ ਦੇ ਵਿੱਚ ਹੈ ਜਿਹੜਾ ਅਸ਼ਲੀਲ ਭਾਗ ਕਿਹਾ ਜਾਂਦਾ ਹੈ, ਇਸ ਬਚਿੱਤਰ ਨਾਟਕ ਕਿਤਾਬ ਦਾ ਉਹਦਾ ਇੱਕ ਭਾਗ ਹੈ, ਉਹਦੇ ਵਿੱਚੋਂ ਇਹ ਬੰਦ ਨੇ। ਅਤੇ ਅਸੀਂ ਆਪਣੀ ਮਰਜ਼ੀ ਨਾਲ ਉਹਨਾਂ ਦੇ ਨੰਬਰ ਵੀ ਬਦਲ ਕੇ 1 ਤੋਂ 25 ਕਰ ਲਏ, ਕਿ ਕਿਸੇ ਨੂੰ ਅਧਿਕਾਰ ਹੈ ਗੁਰੂ ਦੇ ਲਾਏ ਹੋਏ ਨੰਬਰ ਬਦਲਣ ਦਾ? ਜਾਂ ਇੰਝ ਚੁਣ ਕੇ ਵਿੱਚੋਂ ਕੁਝ ਬੰਦ ਕੱਢ ਕੇ ਉਹਨੂੰ ਇੱਕ ਅਲੱਗ ਰਚਨਾ ਦੇ ਰੂਪ ਦੇ ਵਿੱਚ ਪੇਸ਼ ਕਰਨ ਦਾ? ਇਹ ਸਾਰੀਆਂ ਗੱਲਾਂ ਨੇ ਜਿਹੜੀਆਂ ਗਹਿਰਾਈ ਦੇ ਨਾਲ ਵਿਚਾਰ ਮੰਗਦੀਆਂ ਨੇ। ਆਪ ਸਭ ਸੂਝਵਾਨ ਵੀਰੋ, ਆਪ ਜੀ ਖੁਦ ਨਿਰਣਾ ਕਰ ਸਕਦੇ ਹੋ ਇਸ ਗੱਲ ਦਾ, ਔਰ ਆਪ ਜੀ ਦਾ ਫੈਸਲਾ ਹੀ ਜਿਹੜਾ ਅੰਤਮ ਫੈਸਲਾ ਹੈ, ਕਿਉਂਕਿ ਅਸਲ 'ਚ ਆਪਣੇ ਮਨ ਨੂੰ ਸਮਝਾਉਣਾ ਹੈ ਨਾ। ਸੋ ਆਪ ਜੀ ਦਾ ਫੈਸਲਾ ਹੀ ਅੰਤਮ ਫੈਸਲਾ ਹੈ। ਦਾਸ ਦੇ ਇਤਨੇ ਇੱਕ ਬਚਨ ਅੱਜ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਵਾਸਤੇ ਖਿਮਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ।
ਅੰਮ੍ਰਿਤ ਸਾਰੇ ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ ਗੁਰਬਾਣੀ ਕਹਿ ਸੇਵਕ ਜਨ ਮਾਨੈ ਗੁਰਬਾਣੀ ਕਹਿ ਸੇਵਕ ਜਨ ਮਾਨੈ ਪਰ ਤੱਕ ਗੁਰੂ ਨਿਸਤਾਰੇ